गुरुपर साधु को शब्द बखान दर्शन मांगो दे प्यारे तुम्हारी सेवा कौन कौन ना तारे गोविंद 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 संग नाम देओ मन लीना आड़ दाम को छिपरो होयो लाखीना तनना बुनना त्याग के प्रीत चरण कबीरा नीच कुला जुलाहरा पयो गुनी गहीरा रविदास टवंता ठोर नीत तेन त्यागी माया प्रगट हुआ साध संग हर दर्शन पाया सहन नाई बुत कारिया ओह कर कर सुनया हृदय वसया पार ब्रह्म भगता मैं गणया ए बिद सुन के जटरो उठ भगती लागा मिले प्रतख गुसैया तन्ना वड भागा सब घट राम बोले राम बोले रामा बोले राम बिना को बोले रे एकल माटी कुंजर चीटी भाजन है बहु नाना रे अस्थावर जंगम कीट पतंगम घट घट राम समाना रे प्रणमै नामा पै ने कामा ठाकुर को दासा रे प्रणवै नामा पैने कामा को ठाकुर को दासा रे सुखाओ टल गुर सेविया ससाज सुभाए दर्शन परसे आए गुरु के जन्म मरण दुख सिबथख समी अरसो कुरसो चटी तुद डिठे सचे पातशाह माल जन्म जन्म दे तुद डिठे सचे पातशाह माल जन्म जन्म दिया सतनाम श्री वाहिगुरु साहेब जीओ राग बिलावल महला पंजवा धूप दे घर पंजवा एक ओंकार सतगुर प्रसाद अवर उपाव सब त्यागया दारू नाम लया ताप पाप सब मिटे रोग शीतल मन पया गो
गुर पूरा आराध्या सगला दुख गया। राखन हारा राखिया अपनी कर मया अवर उपाव सब त्यागया दारू नाम लया। वाहिगुरु जी का खालसा वाहिगुरु जी की फतेह। सतगुरां दी साजी नवाजी गुरु की संगत। सतगुरु जिया ने अमृत वेले दा सुभागा समा बख्शिश किया है। अज भगत साहिब नामदेव जिया का अज जन्म दिहाड़ा सानू प्राप्त हो रहा है। भगत नामदेव जी जिन्हां नूं नरसी करके भी जाणिया जाता है, जिन्हां दी बाणी गुरु ग्रंथ साहिब महाराज दे विच दर्ज है, तिन्हां दा जन्म दिहाड़ा संगतां नूं प्राप्त हो रहा है। इस दे संबंध विच आपां विचार जो है वह सरवण करांगे। इस दे नाल नाल जो गुरु ग्रंथ साहिब महाराज दी लड़ीवार कथा आपां सरवण करदे हाँ, आओ कुछ समय लई मन दा ध्यान टका लईए, गुरबाणी नूं सरवण करके लाहा प्राप्त करिए। मिलके आखिए सतनाम श्री वाहिगुरु साहिब जी। सतनाम श्री वाहिगुरु साहिब जी। ओ राग बिलावल महला पंजवां, दुप दे घर पंजवां। बिलावल राग दा ए शब्द है। गुरु ग्रंथ साहिब महाराज दे विच 31 राग गुरु पातशाह ने लिखवाए ने। उन्हां 31 रागां दे विचों एक राग दा नाम बिलावल है। सवेर नूं गाउण दा इस राग दा समां है। इस राग दे अंदर महला पंजवां, पंजवें गुरदेव गुरु अर्जन दे पातशाह जीआं दा ए शब्द है। ਦੋ ਪਦੇ ਤੋਂ ਭਾਵ ਹੈ ਕਿ ਦੋ ਦੋ ਪੌੜੀਆਂ ਦੇ ਇਹ ਸ਼ਬਦ ਸਾਨੂੰ ਪ੍ਰਾਪਤ ਹੋ ਰਹੇ ਨੇ ਅਤੇ ਮਹਾਰਾਜ ਸਾਹਿਬ ਜੀਆਂ ਨੇ ਘਰ ਪੰਜਵੇਂ ਦੇ ਅੰਦਰ ਗਾਉਣ ਦਾ ਹੁਕਮ ਕੀਤਾ ਹੈ। ਓਅੰਕਾਰ ਸਤਿਗੁਰ ਪ੍ਰਸਾਦ। ਓਅੰਕਾਰ ਜੋ ਪਰਮਾਤਮਾ ਨਿਰੰਕਾਰ ਪਰਮੇਸ਼ਰ ਦਾ ਇੱਕ ਨਾਮ ਹੈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਉਹ ਪਰਮੇਸ਼ਰ ਹੈ, ਉਹ ਰੱਬ ਹੈ, ਉਹ ਖੁਦਾ ਹੈ, ਉਹ ਪਰਮਾਤਮਾ ਹੈ, ਇਹ ਸਾਰੇ ਉਸਦੇ ਨਾਮ ਨੇ। ਉਹਦੇ ਵਿੱਚੋਂ ਇੱਕ ਨਾਮ ਹੈ ਓਅੰਕਾਰ, ਜਿਸ ਨੂੰ ਗ੍ਰੰਥਕਾਰਾਂ ਨੇ ਬੜਾ ਵੱਡਾ ਮੰਨਿਆ ਹੈ, ਜਿਸ ਨੂੰ ਸ਼੍ਰੋਮਣੀ ਨਾਮ ਮੰਨਿਆ ਹੈ। ਓਅੰਕਾਰ ਵੀ ਪਰਮਾਤਮਾ ਦਾ ਇੱਕ ਨਾਮ ਹੈ, ਪਰ ਗੁਰਮੁਖੋ ਬਚਨ ਇਹ ਸਮਝਣ ਵਾਲਾ ਹੈ ਕਿਸੇ ਦਾ ਅੱਧਾ ਨਾਮ ਲਈਏ ਜਾਂ ਗਲਤ ਨਾਮ ਲਈਏ ਤਾਂ ਉਹ ਗੁੱਸਾ ਕਰਦਾ ਹੈ। ਇਹ ਗੁਰਬਾਣੀ ਦਾ ਪਹਿਲਾ ਸ਼ਬਦ ਹੈ ਓਅੰਕਾਰ, ਔਰ ਇਹ ਪਰਮਾਤਮਾ ਦਾ ਨਾਮ ਹੈ। ਬਹੁਤ ਸਿੱਖਾਂ ਨੂੰ ਇਹ ਸ਼ਬਦ ਜਾਂ ਇਹ ਨਾਮ ਲੈਣਾ ਹੀ ਨਹੀਂ ਆਉਂਦਾ ਹੈ, ਔਰ ਨਾ ਹੀ ਉਹ ਇਹ ਮਿਹਨਤ ਕਰਦੇ ਕਿ ਰੱਬ ਦਾ ਨਾਮ ਹੈ ਸਾਡੇ ਮੂੰਹ ਤੋਂ ਗਲਤ ਨਾ ਲਿਆ ਜਾਵੇ, ਅਸੀਂ ਸਿੱਖ ਲਈਏ। ਬਹੁਤ ਆਤ ਪੜ੍ਹਨ ਵਾਲੇ ਇੱਕ ਮਕਾਰ ਹੀ ਕਹਿ ਦਿੰਦੇ ਨੇ ਇੱਕ ਮਕਾਰ, ਇੱਕ ਮਕਾਰ ਨਹੀਂ ਹੈ ਓਅੰਕਾਰ ਹੈ। ਸੋ ਇਹ ਪਰਮਾਤਮਾ ਦਾ ਨਾਮ ਹੈ, ਇਹਨੂੰ ਕਦੇ ਵੀ ਆਪਣੇ ਮੁੱਖੋਂ ਗਲਤ ਨਹੀਂ ਲੈਣਾ ਹੈ। ਜੇ ਨਹੀਂ ਇਹ ਨਾਮ ਜਪਣਾ ਆਉਂਦਾ ਲੈਣਾ ਆਉਂਦਾ ਤਾਂ ਇਸ ਨੂੰ ਸਿੱਖ ਲਈਏ। ਓਅੰਕਾਰ ਪਰਮਾਤਮਾ, ਉਹ ਪਰਮਾਤਮਾ ਇੱਕ ਹੈ, ਉਹਦੇ ਵਰਗਾ ਕੋਈ ਦੂਜਾ ਉਸਨੇ ਪੈਦਾ ਨਹੀਂ ਕੀਤਾ ਹੈ। ਜੇ ਉਸ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਹੈ ਗੁਰੂ ਕਿਹਾ ਸਿੱਖਾ, ਤਾਂ ਫਿਰ ਸਤਿਗੁਰ ਪ੍ਰਸਾਦ ਗੁਰੂ ਦੀ ਖੁਸ਼ੀ ਪ੍ਰਾਪਤ ਕਰ, ਗੁਰੂ ਦੀ ਪ੍ਰਸੰਨਤਾ ਲਵੇਗਾ ਤਾਂ ਉਹ ਪਰਮਾਤਮਾ ਮਿਲਦਾ ਹੈ। ਸਤਿਗੁਰੂ ਬਖਸ਼ਿਸ਼ ਕਰਦੇ, ਹੋਰ ਜਿਹੜੇ ਉਪਾਅ ਕਰਨੇ ਨਾ ਯਤਨ ਕਰਨੇ ਉਹ ਸਾਰੇ ਤਿਆਗ ਦਿੱਤੇ, ਛੱਡ ਦਿੱਤੇ ਹਨ। ਪਰਮਾਤਮਾ ਦਾ ਨਾਮ ਹੀ ਗੁਰਮੁਖੋ ਦਾਰੂ ਹੈ। ਆਪਾਂ ਬਚਨ ਪੜ੍ਹਦੇ ਨਾ ਸਤਿਗੁਰੂ ਜੀਆਂ ਦਾ ਕਿ ਨਾਮ ਹੀ ਦਾਰੂ ਹੈ,
सर्व रोग का औखद नाम। रोग कोई भी है, विपता कोई भी है, संकट कोई भी है, नाम एक ही है। कुछ लोगों ने व्यापार करने वास्ते पोथियां छाप दित्तियां, उन्हां दा नाम रख दिता ये दुख भंजनी है, ये संकट मोचन है। गुरबाणी दे शब्द विचों कढ के लिया के लिख दिते, ये शब्द दा इन्ना जाप करेगा तो ये मिलेगा, ये शब्द दा इन्ना जाप करेगा तो ये मिलेगा। एक भरम प्रचार साढ़े विच पैदा किया गया, नाम एक इहो जिहा है। तू गुरबाणी नूं कितों भी कदों भी पढ़ लवे, सारी गुरबाणी अमृत रूप है। जे तेरे मूहों ये वचन निकल गया एक ओंकार, ते ये भी तेरा भला करन वाला है। जे तू सतनाम कह दिता है ते ये भी भला करन वाला है। इस भरम दे विच ना पै जावीं कि फलाने शब्द नूं मैं इन्नी वार पढ़ना है ते तां मेरा कार्ज बनेगा, फलाने शब्द नूं इन्नी वारी पढ़ना है ते तां मैनूं तंदुरुस्ती मिलेगी, ये मन दा भरम है। सारी गुरबाणी एक रूप ही है, कोई भी शब्द पढ़ लै, कोई भी गुरबाणी पढ़ लै, सहज पाठ कर लै जां सरवण कर लै, सारी बाणी जिहड़ी है वह आनंददायक और फल देण वाली है। कदे इस भरम दे विच नहीं पैना है कि विशेष तौर पर आ शब्द पढ़ांगा तो मैनूं यह मिल जाएगा। सतगुरु पातशाह कहन लगे, अवर उपाव सब त्यागया। दुनिया के लोग यतन बड़ा करदे, कोई धागा करदा, कोई तवीत करदा, कोई टूना टप्पा करदा है, कोई रात नूं जागदा है, कई तरह के पुन दान ढाले किए जाते, कोई कीड़ियां नूं आटा पाउंदा, कोई गावां नूं पेड़ा चारदा है। दुनिया के लोग तो यतन बड़ा करते, पर महाराज कहन लगे अवर उपाव सब त्यागया, असी सब कोई छड़ दिता, साढ़े सिख ने सब कुछ छड़ दिता, उसनों लोड़ नहीं है ना भरमा करमा विच पैन दी। महाराज फिर की करिए? सतगुरु कहन लगे दारू नाम लाया। गुरु क्या सिखा, जो तैनू असी नाम दिता है ना, ये नाम सारिया तो वड्डा ते श्रोमणी है। तैनू कोई भरम करम करन दी लोड़ नहीं, जे तू जपजी साहब दा पाठ सवेरे उठ के कर लिया ते समझ ला भी सारे जिन्ने दुनिया दे लोग यतन करदे फिरदे, उपा करदे फिरदे, तू घर विच बैठे ही सब कुछ कर लिया। ऐसा नाम है जिन्हां ने इस नाम दी प्राप्ति कीती है, ताप पाप सब रोग मिटे। महाराज कहन लगे जेडे तीन ताप ने ना, आदि व्याधि ते उपाधि, ये मिट जांदे ने। तीने ताप निवारण हारा दुख हंता सुख रास। पिछे आपां इन्हां तिन्हां तापां दे बारे बड़े विस्तार दे नाल इह वचन सरवण कीते सन। शरीर नूं रोग लग जाना, इसे तरह शरीर दे उपर कोई कष्ट आ जाना, कोई डंडे सोटे दा वार चल जाना, मानसिक रोग लग जाने, परिवारक रोग लग जाने, ये सारे जिहड़े रोग ने इन्हां नूं ताप ही मन्निया है। तिन्ने ताप सतगुरु दूर कर दिंदे। जे परिवार नूं रोग लग जावे ते जिवें बीबी रजनी है, उहदे पति नूं कोढ़ दा रोग लगा होया अते अमृत सरोवर विच इशनान करदी है ते रोग दूर हो जांदे। जिन्हां नूं मानसिक रोग लगे हुए उह वी गुरबाणी पढ़न वाले, प्रभ कै सिमरन, ज्ञान, ध्यान, तत, बुद्ध महाराज दी बाणी दा वचन है, मानसिक रोग भी उहनां दे चले जांदे। जिवें कुछ लोग दुनिया वल्लों घबरा के खुदकुशियां कर लेंदे, अपने आप नूं मार लेंदे, सुसाइड कर लेंदे, वो मानसिक रोगी ने जिन्हां ने दुनिया वल्लों तौबा कर दित्ती है। पर जिन्हों सतगुरां ने गुरबाणी बख्शिश कीती है, नाम बख्शिश कीता है, वो इस तरह के रोगों नाल लड़के भी चढ़दी कला दे विच हो जांदे। महाराज कहन लगे ये गुरबाणी जिहड़ी नाम है ये तिन्हां तापां नूं नाश कर दिंदा। अगे हन पाप, महाराज वचन करदे कि ये जिहड़े पाप ने गुरमुखा तेरे एक जन्म दे नहीं, ये तेरे कई जन्मां दे पाप ने। जन्म जन्म की इस मन को मल लागी, कई जन्मां दे पापां दी मैल तेरे इस मन नूं लगी है। सतगुरु जी ओह पापां दी मैल भी परे कर दिंदे। भरिए मत पापां कै संग उह धोपै, नावै कै रंग। ये गुरु का सिख अमृत वेले नितनेम दे विच ये वचन पढ़ के आया है कि नाम दे नाल पाप वाली मत धोती जा सकती है।
सब मिटे रोग, जेडे रोग लगे हुए ने, सब तो वड्डा रोग ते गुरमुखो अज्ञानता दा है, जिदे करके सानू जन्म प्राप्त हुंदे पए। ये रोग भी महाराज दूर कर देंदे, ऐसियां बख्शिशां करदे हन। अते उन्हां गुरमुखां दा मन फिर शीतल हो जांदा, कईए शांत हो जांदा, जिन्हां ने नाम जपिया है, जिन्हां ने पूरे गुरु नूं आराध्या है। गुरपूरा जिन सिमरिया सेई पै, निहाले बचन आपां पढ़दे आ ना, पर गुरमुखो बचन ये आ वी गुरु पूरा होवे। अजकल अधूरे गुरु भी जिहड़े हन उह बड़े ने पखंडी, जो तुहाडी कमाई भी खा जाणगे, समां भी खा जाणगे। इस करके पखंडियां दे चुंगल विचों निकल के, भावें समें दियां सरकारां अदालतां इह गल कह देण कि बंदा बलात्कारी है, कुकर्मी है, इसने एक कुकर्म कीते हुए ने, सिद्ध भी हो जाण भावें दुनिया दे विच, पर फिर भी पखंडी मनमती लोग उन्हां नूं मंदना फिर भी नहीं छड्डदे हन, फिर भी भज भज के उन्हां दे चुंगल विच फसदे। महाराज कहण लगे, बचन आ गुरपूरा आराध्या, जिन्हां ने पूरे गुरु नूं आराध्या। गुरु पूरा होना चाहिए, पखंडी नहीं होना चाहिए है, जिहड़े पूरे गुरु दे लड़ लग के उस नूं याद करदे हन। उन्हां दे फिर सारे दुख जिहड़े ने, भावें उह परिवारक होण ते भावें शरीरक होण, उह सारे दुख उन्हां दे चले जांदे हन। ਉਹ ਰੱਖਣਹਾਰ ਪਰਮਾਤਮਾ ਆਪ ਹੀ ਕਿਰਪਾ ਕਰਦਾ ਹੈ, ਆਪਣੀ ਮਾਇਆ ਕਹੀਏ ਕਿਰਪਾ ਦ੍ਰਿਸ਼ਟੀ ਕਰਦਾ, ਬਖਸ਼ਿਸ਼ ਕਰਦਾ, ਤੇ ਆਪ ਹੀ ਆਪਣੇ ਸੰਤਾਂ ਭਗਤਾਂ ਨੂੰ ਰੱਖ ਲੈਂਦਾ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਜਿਨ੍ਹਾਂ ਦੀ ਉਹ ਬੁੱਧੀ ਰੂਪੀ ਬਾਂਹ ਫੜ ਲੈਂਦਾ ਹੈ। ਇੱਕ ਛੋਟਾ ਜਿਹਾ ਬੱਚਾ ਤੁਰਿਆ ਨਾ ਮੇਲੇ ਦੇ ਵਿੱਚ ਜਾਂ ਬਾਜ਼ਾਰ ਦੇ ਵਿੱਚ ਗਿਆ, ਤੇ ਮਾਂ ਬਾਪ ਨੇ ਬਾਂਹ ਫੜੀ ਹੈ ਕਿ ਇਹ ਕਿਤੇ ਗਲਤ ਜਗ੍ਹਾ ਤੇ ਨਾ ਚਲਾ ਜਾਵੇ, ਜਾਂ ਇਹ ਕਿਤੇ ਸਾਡੇ ਤੋਂ ਦੂਰ ਨਾ ਹੋ ਜਾਵੇ, ਮੁੜ ਕੇ ਸਾਨੂੰ ਲੱਭੇ ਨਾ, ਇਸ ਨੂੰ ਕੋਈ ਚੁੱਕੇ ਨਾ ਲੈ ਜਾਵੇ। ਮਾਂ ਬਾਪ ਛੋਟੇ ਬੱਚੇ ਦੀ ਬਾਂਹ ਫੜ ਕੇ ਉਸਦੀ ਰਾਖੀ ਕਰਦੇ, ਉਸਨੂੰ ਨਾਲ ਰੱਖਦੇ, ਪਰ ਬਚਨ ਇਹ ਹੈ ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਉਹ ਅਕਾਲ ਪੁਰਖ ਵੀ ਸਾਡਾ ਪਿਤਾ ਹੈ, ਅਸੀਂ ਉਸਦੇ ਬੱਚੇ ਹਾਂ। ਉਹ ਸਾਡੀ ਬਾਂਹ ਫੜ ਕੇ ਰੱਖਦਾ, ਕਿਹੜੀ ਬਾਂਹ ਫੜਦਾ ਹੈ, ਸਾਡੀ ਬੁੱਧੀ ਰੂਪੀ ਬਾਂਹ ਫੜ ਲੈਂਦਾ ਹੈ, ਵੀ ਇਹਦੀ ਮਤ ਵਿੱਚ ਕੋਈ ਮਾੜਾ ਸੰਕਲਪ ਹੀ ਨਾ ਆਵੇ, ਇਹਦੀ ਬੁੱਧੀ ਵਿੱਚ ਕੋਈ ਮਾੜਾ ਫੁਰਨਾ ਨਾ ਆਵੇ, ਇਹਦੀ ਬੁੱਧੀ ਵਿੱਚ ਮਾੜਾ ਵਿਚਾਰ ਕੋਈ ਨਾ ਆਵੇ। ਉਹ ਸਾਡੀ ਬੁੱਧੀ ਦੀ ਬਾਂਹ ਫੜ ਲੈਂਦਾ ਹੈ, ਮਾੜਾ ਵਿਚਾਰ ਆਉਣ ਹੀ ਨਹੀਂ ਦਿੰਦਾ, ਮਾੜੇ ਪਾਸੇ ਜਾਣ ਨਹੀਂ ਦਿੰਦਾ ਹੈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਬਾਹਾਂ ਪਕੜ, ਸਤਿਗੁਰਾਂ ਨੇ ਬੁੱਧੀ ਰੂਪੀ ਬਾਂਹ ਫੜ ਲਈ ਹੈ, ਸਾਡੀ ਮਤ ਹੀ ਉਹਨੇ ਆਪਣੇ ਵੱਸ ਕਰ ਲਈ ਹੈ। ਜਦੋਂ ਸਾਡੀ ਮਤ ਪਰਮਾਤਮਾ ਦੇ ਵੱਸ ਹੋ ਗਈ, ਮਤ ਸੁਮਤ ਤੇਰੇ ਵੱਸ ਸੁਆਮੀ, ਜਦੋਂ ਸਾਡੀ ਮਤ ਉਹਦੇ ਵੱਸ ਵਿੱਚ ਹੋ ਗਈ, ਫਿਰ ਉਹ ਆਪਣੇ ਹੁਕਮ ਵਿੱਚ ਲਾਏਗਾ ਔਰ ਮਾੜੇ ਪਾਸੇ ਨਹੀਂ ਜਾਣ ਦੇਵੇਗਾ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਪ੍ਰਭ ਕਾਢਿਆ, ਇਹ ਜੋ ਸੰਸਾਰ ਹੈ ਨਾ, ਇਹ ਮੋਹ ਦਾ ਅੰਨਾ ਖੂਹ ਹੈ। ਸਤਿਗੁਰਾਂ ਨੇ ਇਸ ਮੋਹ ਦੇ ਅੰਨੇ ਖੂਹ ਵਿੱਚੋਂ ਕੱਢ ਲਿਆ ਹੈ। ਗੁਰਮੁਖੋ ਮੋਹ ਬੜਾ ਪ੍ਰਬਲ ਹੈ, ਮਾਂ ਬਾਪ ਦਾ, ਭੈਣਾਂ ਭਰਾਵਾਂ ਦਾ, ਕੁੱਤੇ ਬਿੱਲੀਆਂ ਲੋਕਾਂ ਨੇ ਰੱਖੇ ਹੋਏ, ਉਹਨਾਂ ਦਾ ਵੀ ਮੋਹ ਹੈ, ਉਹਨਾਂ ਪਿੱਛੇ ਲੋਕ ਦੂਜੇ ਤੀਜੇ ਨਾਲ ਲੜਦੇ। ਸੋ ਕਹਿਣ ਲੱਗੇ ਐਸਾ ਇਹ ਮੋਹ ਹੈ, ਦੁਨੀਆਂ ਦੇ ਲੋਕ ਮੋਹ ਰੂਪੀ ਖੂਹ ਵਿੱਚ ਡਿੱਗੇ ਹੋਏ, ਪਰ ਸਤਿਗੁਰੂ ਇਹਦੇ ਵਿੱਚੋਂ ਵੀ ਕੱਢ ਲੈਂਦੇ ਹਨ। ਸਤਿਗੁਰੂ ਕਹਿਣ ਲੱਗੇ ਜਿਨ੍ਹਾਂ ਨੂੰ ਉਹ ਕੱਢ ਲੈਂਦਾ ਹੈ, ਉਹਨਾਂ ਨੂੰ ਆਪਣਾ ਬਣਾ ਲੈਂਦਾ, ਜਾਂ ਕਹਿ ਲਈਏ ਜਿਨ੍ਹਾਂ ਨੂੰ ਆਪਣਾ ਬਣਾਇਆ, ਉਹਨਾਂ ਨੇ ਮੋਹ ਦੇ ਖੂਹ ਵਿੱਚੋਂ ਉਹਨਾਂ ਨੂੰ ਕੱਢ ਲਿਆ ਹੈ। ਗੁਰਮੁਖੋ ਜਿਨ੍ਹਾਂ ਨੇ ਉਸ ਨੂੰ ਸਿਮਰਿਆ ਹੈ, ਸਿਮਰਨ ਤੋਂ ਭਾਵ ਇਹ ਹੈ ਕਿ ਯਾਦ ਕਰਨਾ। ਆਪਾਂ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਤੇ ਕੀ ਕਰਦੇ ਹਾਂ, ਯਾਦ ਹੀ ਕਰਦੇ ਹਾਂ ਨਾ ਪਰਮਾਤਮਾ ਨੂੰ, ਵੀ ਤੂੰ ਪਰਮਾਤਮਾ ਇਹੋ ਜਿਹਾ ਹੈ, ਸਭਨਾ ਜੀਆਂ ਕਾ ਇੱਕ ਦਾਤਾ, ਤੂੰ ਸਾਰੇ ਜੀਆਂ ਦਾ ਦਾਤਾ ਹੈ, ਸੋ ਮੈਂ ਵਿਸਰਨ ਜਾਈ ਹੈ ਪਰਮਾਤਮਾ, ਮੈਂ ਤੈਨੂੰ ਭੁੱਲ ਨਾ ਕਿਤੇ ਜਾਵਾਂ। ਇਹ ਆਪਾਂ ਯਾਦ ਹੀ ਕਰਦੇ ਹਾਂ ਨਾ ਗੁਰਬਾਣੀ ਜਦੋਂ ਪੜ੍ਹਦੇ ਹਾਂ, ਗੁਰਬਾਣੀ ਹੈ ਹੀ ਪਰਮਾਤਮਾ ਨੂੰ ਯਾਦ ਕਰਨ ਵਾਸਤੇ, ਇਹਦੇ ਵਿੱਚ ਗੁਣ ਲਿਖੇ ਹੋਏ। ਸਤਿਗੁਰੂ ਕਹਿਣ ਲੱਗੇ ਬਚਨ ਹੈ ਸਿਮਰ ਸਿਮਰ, ਜਿਨ੍ਹਾਂ ਨੇ ਉਸਨੂੰ ਯਾਦ ਕੀਤਾ ਹੈ ਉਹ ਤਨ ਸੁਖੀ, ਉਹਨਾਂ ਦਾ ਸਰੀਰ ਸੁਖੀ ਹੋ ਜਾਂਦਾ ਹੈ, ਤੇ ਬਖਸ਼ਿਸ਼ ਕਰਦੇ ਮਨ ਨਾਨਕ ਨਿਰਭਇਆ, ਤੇ ਮਨ ਕਰਕੇ ਫਿਰ ਉਹ ਡਰ ਤੋਂ ਰਹਿਤ ਹੋ ਜਾਂਦੇ।
मन करके डरदे भी नहीं किसे देखो। असी ते राह जांदे कुत्ता बैठा होवे ते उहनू डर के कंध ते चढ़ जाईदा, सानू ते राह विच कुत्ते बिल्लियां दा डर बनिया होया, किसे नू किसे व्यक्ति दा डर बनिया, कोई सरकार तो डरदा, कोई मौत तो डरदा, कोई रोग तो डरदा है। पर नाम जपन वाले जिहड़े गुरमुख ने महाराज कहन लगे उह निरभउ हो जांदे, उहनां नू किसे दा डर नहीं है। ਕਰ ਧਰ ਮਸਤਕ ਥਾਪਿਆ ਨਾਮ ਦਿਨੋ ਦਾਨ। ਸਤਿਗੁਰੂ ਬਖਸ਼ਿਸ਼ ਕਰਦੇ ਜਿਨ੍ਹਾਂ ਦੇ ਮੱਥੇ ਦੇ ਉੱਪਰ ਸਤਿਗੁਰਾਂ ਨੇ ਮਿਹਰ ਦਾ ਹੱਥ ਰੱਖਿਆ, ਸਿਰ ਉੱਪਰ ਠਾਡਾ ਗੁਰਸੂਰਾ ਨਾਨਕ ਤਾਕੇ ਕਾਰਜ ਪੂਰਾ, ਜਿਨ੍ਹਾਂ ਦੇ ਸਿਰ ਦੇ ਉੱਪਰ ਉਹ ਮਿਹਰ ਦਾ ਹੱਥ ਰੱਖ ਦਿੰਦਾ ਹੈ। ਜਿਵੇਂ ਇਤਿਹਾਸ ਵਿੱਚ ਬਚਨ ਆਉਂਦਾ ਹੈ ਕਿ ਭਾਈ ਬਚਿੱਤਰ ਸਿੰਘ ਵਰਗਿਆਂ ਦੇ ਸਿਰ ਤੇ ਮਿਹਰ ਦਾ ਹੱਥ ਰੱਖਿਆ, ਹਾਥੀ ਨਾਲ ਲੜ ਗਏ, ਇਸ ਤਰ੍ਹਾਂ ਪ੍ਰਤੱਖ ਵੀ ਉਹ ਸਿਰ ਦੇ ਉੱਪਰ ਮਿਹਰ ਦਾ ਹੱਥ ਰੱਖ ਦਿੰਦਾ ਹੈ, ਆਪਣੀ ਬਖਸ਼ਿਸ਼ ਨਾਲ ਚੜ੍ਹਦੀ ਕਲਾ ਵਾਲੇ ਪਾਸੇ ਲੈ ਦਿੰਦਾ ਹੈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਜਿਨ੍ਹਾਂ ਦੇ ਸਿਰ ਤੇ ਮਿਹਰ ਦਾ ਹੱਥ ਰੱਖ ਕੇ ਤੇ ਮਸਤਕ ਥਾਪਿਆ, ਇਹ ਮਸਤਕ ਕਹੀਏ ਸਤ ਸੰਗਤ, ਜਿਨ੍ਹਾਂ ਨੂੰ ਸਤ ਸੰਗਤ ਵਿੱਚ ਲਿਆ ਕੇ ਥਾਪਿਆ ਕਹੀਏ ਬਿਠਾਇਆ ਹੈ, ਇਹ ਵੀ ਤੇ ਪਰਮਾਤਮਾ ਦੀ ਗੁਰਮੁਖੋਂ ਮਿਹਰ ਹੀ ਹੈ ਨਾ। ਘਰ ਦੇ ਵਿੱਚੋਂ ਤਿਆਰ ਹੋਣਾ, ਫਿਰ ਚੱਲਣਾ, ਫਿਰ ਸੰਗਤ ਵਿੱਚ ਆ ਕੇ ਬੈਠਣਾ, ਇਹ ਉਹਦੀ ਮਿਹਰ ਬਿਨਾਂ ਨਹੀਂ ਹੋ ਸਕਦਾ ਹੈ। ਆਪਣੇ ਇਲਾਕੇ ਦੀ ਕਿੰਨੀ ਆਬਾਦੀ ਹੈ, ਕਿੰਨੇ ਲੋਕ ਨੇ ਸੜਕ ਤੋਂ ਲੰਘਿਆ ਨਹੀਂ ਜਾਂਦਾ, ਇੰਨੀਆਂ ਕਾਰਾਂ ਮੋਟਰਾਂ ਜਾਂਦੀਆਂ ਆਉਂਦੀਆਂ, ਪਰ ਸੰਗਤ ਵਿੱਚ ਕਿੰਨੇ ਕੁ ਆਏ? ਬਹੁਤ ਥੋੜ੍ਹੀ ਗਿਣਤੀ ਵਿੱਚ ਆਏ। ਸੰਗਤ ਵਿੱਚ ਉਹੀ ਆਇਆ ਹੈ ਜਿਹਦੇ ਉਹਨੇ ਸਿਰ 'ਤੇ ਮਿਹਰ ਦਾ ਹੱਥ ਰੱਖਿਆ, ਜਿਹਨੂੰ ਉਦਮ ਬਖਸ਼ਿਆ ਹੈ, ਉਸਨੂੰ ਹੀ ਉਹ ਸੰਗਤ ਵਿੱਚ ਲੈ ਕੇ ਆਉਂਦਾ ਹੈ, ਤੇ ਜਿਹਨੂੰ ਸੰਗਤ ਵਿੱਚ ਲੈ ਕੇ ਆਉਂਦਾ ਫਿਰ ਉਸਨੂੰ ਨਾਮ ਦਾ ਦਾਨ ਬਖਸ਼ਿਸ਼ ਕਰਦਾ। ਇਹ ਆਪਾਂ ਕਥਾ ਸੁਣਦੇ ਪਏ ਕੀ ਹੈ, ਕਥਾ ਵੀ ਤੇ ਇੱਕ ਨਾਮ ਹੀ ਹੈ, ਗੁਰਬਾਣੀ ਦੀ ਕਥਾ ਹੋ ਰਹੀ ਹੈ, ਕਿਸੇ ਵਿਅਕਤੀ ਦੀ ਨਹੀਂ ਹੈ। ਜੇ ਅਸੀਂ ਨਿਤਨੇਮ ਸੁਣਦੇ ਪਏ ਹਾਂ ਤੇ ਉਹ ਵੀ ਨਾਮ ਹੈ, ਜੇ ਅਸੀਂ ਕੀਰਤਨ ਸੁਣਦੇ ਪਏ ਤੇ ਉਹ ਵੀ ਨਾਮ ਹੈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਜਿਨ੍ਹਾਂ ਨੂੰ ਸੰਗਤ ਵਿੱਚ ਲੈ ਆਉਂਦਾ ਨਾਮ ਦੀਨੋ ਦਾਨ, ਇੱਥੇ ਸੰਗਤ ਵਿੱਚ ਨਾਮ ਦਾਨ ਦੀਆਂ ਦਾਤਾਂ ਪ੍ਰਾਪਤ ਹੁੰਦੀਆਂ ਹਨ। ਪਾਰ ਬ੍ਰਹਮ ਦੀ ਸੇਵਾ ਸਫਲੀ ਹੈ ਭਾਈ ਜੋ ਕਰਦਾ ਹੈ, ਫਿਰ ਉਹਦੀ ਹਾਨੀ ਕੋਈ ਨਹੀਂ ਹੁੰਦੀ, ਨੁਕਸਾਨ ਕੋਈ ਨਹੀਂ ਹੁੰਦਾ ਹੈ। ਦੁਨੀਆਂ ਵਿੱਚ ਕੋਈ ਕੰਮ ਕਰੀਏ ਉਹਦੇ ਦੋ ਪਹਿਲੂ ਨੇ, ਨਫ਼ਾ ਅਤੇ ਘਾਟਾ, ਜਾਂ ਕਹਿ ਲਈਏ ਵੀ ਉਹਦੇ ਵਿੱਚੋਂ ਕਮਾਈ ਅਤੇ ਜਾਂ ਉਹਦੇ ਵਿੱਚੋਂ ਨੁਕਸਾਨ, ਪਰ ਪਰਮੇਸ਼ਰ ਦੀ ਇੱਕ ਸੇਵਾ ਇਹੋ ਜਿਹੀ ਹੈ, ਉਹਦੇ ਵਿੱਚ ਦੂਜਾ ਪਹਿਲੂ ਹੈ ਹੀ ਕੋਈ ਨਹੀਂ ਨੁਕਸਾਨ ਵਾਲਾ, ਉਹਦੇ ਵਿੱਚ ਫਾਇਦੇ ਵਾਲਾ ਲਾਭ ਵਾਲਾ ਹੀ ਪੱਖ ਹੈ। ਸਤਿਗੁਰੂ ਕਹਿਣ ਲੱਗੇ ਬਚਨ ਇਹ ਹੈ ਜਿਨ੍ਹਾਂ ਨੇ ਉਹਦੀ ਸੇਵਾ ਕੀਤੀ ਪਾਰ ਬ੍ਰਹਮ ਦੀ, ਉਹਨਾਂ ਦੀ ਕਦੇ ਹਾਨੀ ਨਹੀਂ ਹੁੰਦੀ ਹੈ, ਉਹ ਪਰਮਾਤਮਾ ਆਪ ਹੀ ਰੱਖਦਾ ਹੈ। ਭਗਤਾਂ ਦੀ ਆਨ ਕਹੀਏ ਪ੍ਰਤਗਿਆ, ਜੇ ਕੋਈ ਭਗਤ ਪ੍ਰਤਿਗਿਆ ਕਰ ਲਵੇ ਨਾ ਵੀ ਆਹ ਕੰਮ ਹੋਵੇਗਾ ਹੀ ਹੋਵੇਗਾ, ਤੇ ਪਰਮਾਤਮਾ ਉਹ ਬਚਨ ਮੰਨਦਾ ਹੈ, ਉਹਦੇ ਬਚਨ ਨੂੰ ਕਦੇ ਤੋੜਦਾ ਨਹੀਂ ਹੈ। ਇਤਿਹਾਸ ਵਿੱਚ ਬਚਨ ਆਉਂਦਾ ਹੈ ਕਿ ਭਾਈ ਲਖੀਆ ਜੀ ਨੇ ਕਹਿ ਦਿੱਤਾ ਸੀ ਨਾ ਵੀ ਇਹ ਇੱਟਾਂ ਦਾ ਆਵਾ ਕੱਚਾ ਨਿਕਲੇਗਾ, ਆਪਾਂ ਸਾਖੀ ਸਰਵਣ ਕੀਤੀ ਕਈ ਵਾਰ, ਉਹ ਬਚਨ ਮੰਨਣਾ ਪਿਆ ਗੁਰੂ ਅਰਜਨ ਦੇਵ ਮਹਾਰਾਜ ਦੀਆਂ ਨੂੰ ਵੀ ਆਪਣੇ ਭਗਤਾਂ ਦੀ ਪ੍ਰਤਿਗਿਆ ਮੰਨਦਾ ਹੈ, ਜੋ ਭਗਤਾਂ ਨੇ ਕਹਿਤਾ ਨਾ ਵੀ ਇਹ ਇੱਦਾਂ ਹੋਵੇਗਾ ਤੇ ਉਹ ਹੋਵੇਗਾ ਹੀ, ਉਹਨੂੰ ਮੰਨਣਾ ਹੀ ਪਵੇਗਾ, ਕਦੇ ਆਪਣੇ ਭਗਤਾਂ ਦੀ ਉਹ ਕੀਤੀ ਹੋਈ ਪ੍ਰਤਿਗਿਆ ਨੂੰ ਦੂਰ ਨਹੀਂ ਕਰਦਾ, ਆਪਣੀ ਪ੍ਰਤਿਗਿਆ ਤੋੜ ਦਿੰਦਾ। ਭਗਵਾਨ ਕ੍ਰਿਸ਼ਨ ਜੀ ਕਹਿਣ ਲੱਗੇ ਅਸੀਂ ਮਹਾਂਭਾਰਤ ਦੇ ਜੰਗ ਵਿੱਚ ਸ਼ਸਤਰ ਨਹੀਂ ਚੁੱਕਾਂਗੇ। ਜਦੋਂ ਮਹਾਂਭਾਰਤ ਦਾ ਜੰਗ ਹੋਇਆ ਤੇ ਭਗਵਾਨ ਕ੍ਰਿਸ਼ਨ ਜੀਆਂ ਦਾ ਭਗਤ ਸੇਵਕ ਉਹਨੇ ਚੱਕ ਲਿਆ ਤੀਰ ਕਮਾਨ, ਕਹਿਣ ਲੱਗਾ ਕਿਵੇਂ ਨਹੀਂ ਚੁੱਕਿਆਗਾ, ਮੈਂ ਚੁਕਾ ਕੇ ਵਿਖਾ ਦਿਆਂ। ਐਸੇ ਐਸੇ ਭਿਆਨਕ ਤੀਰ ਚਲਾਏ ਕਿ ਭਗਵਾਨ ਕ੍ਰਿਸ਼ਨ ਜੀਆਂ ਨੂੰ ਹਾਰਾ ਜਿਹੜਾ ਰਥ ਹੈ ਨਾ ਉਹਦਾ ਪਹੀਆ ਹੱਥ ਵਿੱਚ ਲੈ ਕੇ ਘੁਮਾਉਣਾ ਪਿਆ ਉੱਪਰ ਕਰਕੇ ਸਿਰ ਦੇ। ਸੋ ਕਹਿਣ ਤੋਂ ਭਾਵ ਇਹ ਹੈ ਵੀ ਜੇ ਰੱਬ ਆਪ ਪ੍ਰਤਿਗਿਆ ਕਰ ਲਵੇ ਨਾ, ਕੋਈ ਪ੍ਰਣ ਕਰ ਲਵੇ ਵੀ ਆਹ ਕੰਮ ਮੈਂ ਕਰਾਂਗਾ ਜਾਂ ਨਹੀਂ ਕਰਾਂਗਾ, ਤੇ ਭਗਤ ਕਹਿਣ ਵੀ ਇਹ ਕਰਨਾ ਪਵੇਗਾ ਤੇ ਉਹ ਕਰਨਾ ਹੀ ਪੈਂਦਾ ਹੈ। ਉਹ ਆਪਣੇ ਭਗਤਿਆਂ ਦੀ ਭਗਤਾਂ ਦੀ ਕਹਿ ਲਈਏ ਜਿਹੜੀ ਆਣ ਹੈ ਉਹ ਰੱਖਦਾ ਹੈ, ਆਣ ਤੋਂ ਭਾਵ ਵੀ ਪ੍ਰਤਿਗਿਆ ਰੱਖਦਾ ਹੈ, ਐਸੀ ਬਖਸ਼ਿਸ਼ ਕਰਦਾ ਹੈ। ਜੋ ਸਾਧੂ ਮਨ ਵਿੱਚ ਬੈਠਾ ਸੋਚ ਲਵੇ, ਅਸੀਂ ਤੇ ਲੋਕਾਂ ਨੂੰ ਦੱਸਦੇ ਫਿਰਦੇ ਮੇਰਾ ਫਲਾਣਾ ਕੰਮ ਨਹੀਂ ਹੋਇਆ, ਕਿਵੇਂ ਹੋਵੇਗਾ ਰਾਹ ਦੱਸੋ,
ਪਰ ਸਾਧੂ ਇੱਕ ਜਗ੍ਹਾ ਤੇ ਬੈਠਾ ਜੋ ਮਨ ਵਿੱਚ ਸੋਚ ਲੈਂਦਾ ਹੈ ਪਰਮੇਸ਼ਰ ਉਸੇ ਵੇਲੇ ਉਹਦੀ ਵਚਨ ਮੰਨ ਲੈਂਦਾ ਹੈ। ਉਹਦੀ ਮਨ ਦੀ ਗੱਲ ਜਿਹੜੀ ਦੁਨੀਆਂ ਨੂੰ ਵੀ ਨਹੀਂ ਪਤਾ ਲੱਗੀ ਉਹ ਪਰਮਾਤਮਾ ਝੱਟ ਪੂਰੀ ਕਰਦਾ ਹੈ। ਸਰਨ ਪਰੇ ਚਰਨਾਰਵਿੰਦ, ਉਸ ਪਰਮਾਤਮਾ ਦੇ ਜਿਹੜੇ ਚਰਨ ਨੇ ਗੁਰਮੁਖੋ ਕਮਲਾਂ ਵਰਗੇ ਸੁੰਦਰ ਨੇ। ਆਪਾਂ ਇਹ ਪਹਿਲਾਂ ਵੀ ਵਚਨ ਬੇਨਤੀ ਕੀਤੀ ਹੈ ਵੀ ਕਮਲ ਇੱਕ ਸੋਹਣਾ ਫੁੱਲ ਮੰਨਿਆ ਜਾਂਦਾ ਹੈ, ਤਾਂ ਉਹਦੀ ਉਦਾਹਰਣ ਜਿਹੜੀ ਉਹ ਪਰਮਾਤਮਾ ਦੇ ਚਰਨਾਂ ਨਾਲ ਦਿੱਤੀ ਜਾਂਦੀ ਹੈ। ਪਰ ਅਸਲ ਦੇ ਵਿੱਚ ਪਰਮਾਤਮਾ ਦੇ ਚਰਨਾਂ ਵਰਗੀ ਕੋਈ ਚੀਜ਼ ਦੁਨੀਆਂ ਵਿੱਚ ਹੈ ਹੀ ਨਹੀਂ ਹੈ। ਕਮਲ ਦੇ ਫੁੱਲ ਵਿੱਚ ਵੀ ਤਾਂ ਔਗਣ ਹੈ ਨਾ, ਦਿਨੇ ਖਿੜ ਜਾਂਦਾ ਰਾਤ ਨੂੰ ਮੁਰਝਾ ਜਾਂਦਾ। ਕਮਲ ਦੇ ਫੁੱਲ ਵਿੱਚ ਔਗਣ ਇਹ ਹੈ ਵੀ ਭੋਰਾ ਸੁਗੰਧੀ ਲੈਣ ਆਇਆ ਤੇ ਉਹਨੂੰ ਵਿੱਚੇ ਹੀ ਮਾਰ ਦਿੰਦਾ ਹੈ। ਪਰਮਾਤਮਾ ਦੇ ਚਰਨਾਂ ਵਿੱਚ ਇਹੋ ਜਿਹਾ ਕੋਈ ਔਗਣ ਨਹੀਂ ਹੈ। ਪਰਮਾਤਮਾ ਦੇ ਚਰਨ ਤੇ ਦਿਨੇ ਰਾਤ ਹੀ ਖਿੜੇ ਨੇ। ਜਦੋਂ ਮਰਜ਼ੀ ਜਾਪ ਲਓ, ਜਦੋਂ ਮਰਜ਼ੀ ਰਾਜ ਲਓ, ਤੇ ਜਿਹੜਾ ਚਰਨਾਂ ਨਾਲ ਜੁੜ ਜਾਂਦਾ ਉਹਨੂੰ ਮਾਰਦਾ ਨਹੀਂ, ਉਹਨੂੰ ਅਮਰ ਕਰ ਦਿੰਦਾ ਹੈ। ਪਰ ਇਹ ਇੱਕ ਉਦਾਹਰਣ ਹੈ, ਥਾਵਾਂ ਥਾਵਾਂ ਤੇ ਕਮਲ ਫੁੱਲ ਨੂੰ ਚਰਨਾਂ ਦੀ ਤੁਲਨਾ ਦਿੱਤੀ ਹੈ, ਪਰ ਸਾਰੇ ਗੁਣ ਕਮਲ ਫੁੱਲ ਦੇ ਚਰਨਾਂ ਦੇ ਬਰਾਬਰ ਨਹੀਂ। ਕੇਵਲ ਇੱਕੋ ਗੁਣ ਹੀ ਹੈ ਵੀ ਉਹ ਬੜਾ ਸੁੰਦਰ ਤੇ ਕੋਮਲ ਹੈ। ਪਰਮਾਤਮਾ ਦੇ ਚਰਨ ਵੀ ਇਸ ਤਰ੍ਹਾਂ ਸੁੰਦਰ ਤੇ ਕੋਮਲ। ਮਹਾਰਾਜ ਕਹਿਣ ਲੱਗੇ ਚਰਨਾਰ ਬਿੰਦ, ਜਿਹੜੇ ਪਰਮਾਤਮਾ ਦੇ ਚਰਨ ਹਨ ਉਹ ਕਮਲ ਵਰਗੇ ਜਿਹੜੇ ਐਸੇ ਸੁੰਦਰ ਚਰਨਾਂ ਦੀ ਸ਼ਰਨ ਵਿੱਚ ਪੈ ਜਾਂਦੇ ਹਨ। ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਐਸੇ ਜਿਹੜੇ ਜਨ ਗੁਰਮੁਖ ਹਨ ਉਹ ਪਰਮਾਤਮਾ ਦੀ ਜਿੰਦ ਜਾਨ ਹਨ। ਜਿਵੇਂ ਆਪਾਂ ਕਹਿ ਦਿੰਦੇ ਫਲਾਣਾ ਤੇ ਮੇਰੀ ਜਿੰਦ ਜਾਨ ਹੈ, ਮੈਂ ਉਹਦੇ ਬਿਨਾਂ ਬਚ ਨਹੀਂ ਸਕਦਾ। ਰੱਬ ਦੇ ਜਿਹੜੇ ਭਗਤ ਨੇ ਉਹ ਪਰਮਾਤਮਾ ਦੀ ਰੱਬ ਦੇ ਭਗਤ ਜਿਹੜੇ ਨੇ ਉਹ ਪਰਮਾਤਮਾ ਦੀ ਜਿੰਦ ਜਾਨ ਨੇ। ਪਰਮਾਤਮਾ ਆਪਣੇ ਭਗਤਾਂ ਬਿਨਾਂ ਰਹਿ ਨਹੀਂ ਸਕਦਾ। ਕਬੀਰ ਸਾਹਿਬ ਜੀ ਨੇ ਲਿਖਿਆ ਹੈ ਨਾ, ਪਾਤਸ਼ਾਹ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਇਸ ਤਰ੍ਹਾਂ ਉਹ ਆਪਣੇ ਭਗਤਾਂ ਨੂੰ ਆਪਣੀ ਜਾਨ ਹੀ ਬਣਾ ਲੈਂਦਾ ਹੈ, ਆਪਣੇ ਪ੍ਰਾਣ ਹੀ ਬਣਾ ਲੈਂਦਾ ਹੈ। ਐਸਾ ਉਹ ਭਗਤਾਂ ਨਾਲ ਪਿਆਰ ਕਰਦਾ ਹੈ, ਉਹ ਸੁਭਾਵਕ ਹੀ ਪਰਮਾਤਮਾ ਮਿਲ ਜਾਂਦਾ ਹੈ। ਤੇ ਫਿਰ ਇਸ ਜੀਵ ਦੀ ਜਿਹੜੀ ਜੋਤੀ ਆਤਮਾ ਹੈ ਉਸ ਪਰਮਾਤਮਾ ਦੇ ਨਾਲ ਇਸ ਦੀ ਜੋਤ ਮਿਲ ਜਾਂਦੀ ਹੈ। ਚਰਨ ਕਮਲ ਕਾ ਆਸਰਾ ਸੋਹਣੇ ਚਰਨਾਂ ਵਰਗੇ ਕਮਲਾਂ ਵਰਗੇ ਜਿਹੜੇ ਚਰਨ ਹਨ ਉਹਨਾਂ ਦਾ ਆਸਰਾ ਪਰਮਾਤਮਾ ਆਪ ਹੀ ਆਪਣੇ ਭਗਤਾਂ ਨੂੰ ਦਿੰਦਾ ਹੈ। ਉਹ ਜਿਹੜੇ ਪਰਮਾਤਮਾ ਦੀ ਸ਼ਰਨ ਗ੍ਰਹਿਣ ਕਰਨ ਵਾਲੇ ਭਗਤ ਹਨ ਪਰਮਾਤਮਾ ਦੀ ਸ਼ਰਨ ਵਿੱਚ ਪੈਂਦੇ ਹਨ, ਕਿਉਂਕਿ ਪਰਮਾਤਮਾ ਦਾ ਪ੍ਰਤਾਪ ਤੇ ਸਦਾ ਹੀ ਰਹਿਣਾ ਹੈ। ਪਰ ਜਿਹੜੇ ਪਰਮਾਤਮਾ ਦੇ ਨਾਲ ਜੁੜ ਜਾਣਗੇ ਉਹਨਾਂ ਭਗਤਾਂ ਦਾ ਵੀ ਸਦਾ ਪ੍ਰਤਾਪ ਬਣਿਆ ਰਹਿੰਦਾ ਹੈ। ਉਹ ਜਿਹੜਾ ਪਰਮਾਤਮਾ ਅਪਾਰ ਹੈ, ਬੇਅੰਤ ਹੈ ਤੇ ਜੀਵਾਂ ਦੀ ਰੱਖਿਆ ਕਰਨ ਵਾਲਾ ਹੈ, ਉਸ ਪਰਮਾਤਮਾ ਦੀ ਸੇਵਾ ਭਾਈ ਬੜੀ ਨਿਰਮਲ ਹੈ। ਜਿਹੋ ਜਿਹਾ ਦੀ ਅਰਾਧਨਾ ਕਰੀਏ ਉਹ ਜਿਹਾ ਹੋ ਜਾਈਦਾ ਹੈ। ਮਹਾਮਾਈ ਕੀ ਪੂਜਾ ਕਰੇ ਨਰਸੇ ਨਾਰ ਹੋਏ ਅਵਤਰ। ਮਹਾਮਾਈ ਜਿਹੜੀ ਦੇਵੀ ਹੈ, ਜਿਹੜਾ ਕੋਈ ਉਹਦੀ ਪੂਜਾ ਕਰਦਾ, ਗ੍ਰੰਥਕਾਰਾਂ ਨੇ ਲਿਖਿਆ ਜੇ ਪੂਜਾ ਪੂਰੀ ਨਹੀਂ ਹੋਈ, 1-2% ਵੀ ਘੱਟ ਗਈ ਨਾ, ਤੇ ਫਿਰ ਉਸ ਮਹਾਮਾਈ ਦਾ ਵਾਹਣ ਬੰਨਣਾ ਪਵੇਗਾ। ਮਹਾਮਾਈ ਗਧੇ ਦੀ ਸਵਾਰੀ ਕਰਦੀ ਹੈ, ਕਹਿਣ ਤੋਂ ਭਾਵ ਕਿ ਖੋਤਾ ਬੰਨਣਾ ਪਵੇਗਾ। ਤੇ ਜੇ ਸੇਵਾ ਹੋ ਗਈ ਪੂਰੀ ਕਰ ਲਈ, ਪੂਰੀ ਚੰਗੀ ਤਰ੍ਹਾਂ ਕੋਈ ਘਾਟ ਛੱਡੀ ਨਾ, ਪੂਜਾ ਕਰ ਲਈ, ਫਿਰ ਮਹਾਮਾਈ ਦਾ ਰੂਪ ਮਿਲ ਜਾਏਗਾ। ਮਹਾਮਾਈ ਕੀ ਪੂਜਾ ਕਰੇ ਨਰਸੇ ਨਾਰ ਹੋਏ ਉਤਰੇ। ਜੇ ਕੋਈ ਬੰਦਾ ਕਰਦਾ ਨਾ ਮਹਾਮਾਈ ਦੀ ਪੂਜਾ, ਉਹਨੂੰ ਅਗਲਾ ਜਨਮ ਔਰਤਾਂ ਵਾਲਾ ਮਿਲ ਜਾਏਗਾ, ਘਾਟਾ ਹੀ ਪੈ ਗਿਆ ਨਾ, ਲਾਭ ਤੇ ਕੋਈ ਨਾ ਹੋਇਆ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਗੁਰਮੁਖੋ ਬਚਨ ਇਹ ਹੈ, ਜੇ ਪਰਮਾਤਮਾ ਦੀ ਅਰਾਧਨਾ ਕਰੋਗੇ, ਜੇ ਤੁਹਾਡੀ ਅਰਾਧਨਾ ਵਿੱਚ ਕੋਈ ਫਰਕ ਵੀ ਰਹਿ ਗਿਆ ਤੇ ਤੁਹਾਨੂੰ ਗਧੇ ਨਹੀਂ ਬੰਨਣਾ ਪਵੇਗਾ, ਕਿਉਂਕਿ ਪਰਮਾਤਮਾ ਕਿਹੜਾ ਕੋਈ ਐਸੀ ਸਵਾਰੀ ਕਰਦਾ। ਜੇ ਭਗਤੀ ਵਿੱਚ ਫਰਕ ਰਹਿ ਵੀ ਗਿਆ ਤੇ ਗਧੇ ਨਹੀਂ ਬੰਨਣਾ ਪਵੇਗਾ, ਜਾਨਵਰ ਨਹੀਂ ਬੰਨਣਾ ਪਵੇਗਾ। ਤੇ ਉਹ ਪਰਮਾਤਮਾ ਫਿਰ ਗਿਣਦਾ ਮਿਣਦਾ ਤੋਲਦਾ ਵੀ ਨਹੀਂ ਹੈ ਵੀ ਇੰਨੀ ਘੱਟ ਭਗਤੀ ਹੈ, ਇੰਨੀ ਵੱਧ ਭਗਤੀ ਹੈ। ਉਹ ਤੇ ਬਖਸ਼ਣ ਜਦੋਂ ਬਖਸ਼ ਲੈਂਦਾ ਹੈ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਉਹ ਐਸਾ ਹੈ, ਉਹ ਫਿਰ ਗਿਣਤੀ ਮਿਣਤੀ ਵੀ ਨਹੀਂ ਕਰਦਾ। ਜੇ ਘੱਟ ਭਗਤੀ ਕੀਤੀ ਹੈ ਉਹਨੂੰ ਭਾ ਗਿਆ, ਉਹਨੇ ਕਹਿਣਾ ਆ ਜਾ ਤੂੰ ਵੀ ਪਾਸ ਹੀ ਹੈ,
इस तरह का हो है। महाराज कह लगे वचन यह है, राखन हार अपार प्रभ, वो परमात्मा रक्षा करने वाला बेअंत है। ओदी सेवा भी भाई निर्मल है, सफली है, जड़ा करदा वो सफला हो जांदा है। रामराज रामदासपुर कीने गुरदेव, जो सतगुरु पातशाह हन, धन गुरु रामदास महाराज साहब जी, वो परमेश्वर दा रूप है। ऐसे सतगुरां ने एक सुंदर नगर वसाया है जिसनों रामदासपुरा कहा जाता, जिसनों आप अज कह दें श्री अमृतसर साहिब। यह सतगुरां ने वसाया ना, धन गुरु अंगद, धन गुरु अमरदास, धन गुरु रामदास महाराज साहब जिया ने, और गुरु अर्जन देव पातशाह ने बेअंत बख्शिशा कीतियां इस धरती के उपर। महाराज कह लगे ऐसा जिहड़ा नगर है रामदास राम राज, उथे रब दा राज है, रब दी उथे सिफत है, रब दी उथे गल है, ऐसा नगर वसाया है। सो पातशाह कहन लगे कीने गुरुदेव, गुरुदेव गुरु रामदास पातशाह, गुरु अर्जन देव महाराज जी ने ऐसी कृपा कीती है, बड़ा सोहना नगर वसाया अमृतसर दी धरती, जिथे राम राज है, जिथे रब दे राज दी गल है, जिथे रब दी बंदगी दी गल है, जिथे रब दे भजन दी गल है, ऐसा सुंदर नगर वसाया है। सदा परमेश्वर नु ध्यौना करिए, फिर कोई बिघन नहीं लगता है। सतगुरु कहिंदे उस परमेश्वर नु भाई सलाउणा करिए, दुश्मन जेड़े ने भज जांदे ते भय कहिए डर सारे नाश हो जांदे, ना कोई डर रह जांदा, ना कोई दुश्मन रह जांदा है। लावण महला पंजवा मन तन प्रभ राधिया मिल साध समागम। सतगुरु बख्श दे कहन लगे साध समागम दे विच मिल के, ये समागम ही हो रहा है ना, आप बैठे हैं कथा कीर्तन सरवण कर दे, साध समागम दे विच मिल के परमात्मा नु मन करके तन करके आराधना करिए, याद करिए। उस गोपाल दा जस अपनी जुबान दे नाल उच्चरणा करिए, भाई कहना करिए। सतगुरु संगत विच बैठ के जां घर विच बैठ के नाम जपांगे, परमात्मा दी सिफत करांगे, ते फिर की होवेगा, की फल मिलेगा। महाराज कहन लगे दूरों ही जेड़े जामने ओ भज जाणगे, तेरे नेड़े ही नहीं आउणगे, नेड़े आके दुख देना दूर दी गल है, जम दूरों ही दौड़ जांदे हन। राम नाम जो जन जपै, जेड़े गुरमुख उस राम दे नाम नू जपदे हन, सध जागे अते दिने रात ओदे नाम दे विच जागदे रहिंदे, ओदे नाम नू जपदे रहिंदे हन। सतगुरु पातशाह महाराज कहन लगे जंतर मंत्र ते तंत्र, ये तीन तरह के मांदरी लोग जड़े ने वो अपना मंत्र पढ़ते हैं। सो तंत्र तो भाव होंदा है गुरमुखो कोई धागा वगैरह उन्हें गंढा पा लैनिया, नाल नाल मंत्र पढ़ लेना, धागा तैयार कर लिया, उस धागे नू किसी गल विच पा देना। सो ये तंत्र है, ये जादू टूना करन वाले मांदरी लोग जड़े ने इस तरह का कर्म करदे। मंत्र कहा जाता है जिहड़ा अपने मुँह तो केवल पढ़ना ही है, धागे की नहीं लोड़ नहीं, कागज की कोई लोड़ नहीं है, केवल मुँह तो पढ़ के फूक मार देने, उन्हूं कहिंदे मंत्र पढ़िया है। ते तीजे नंबर ते है जंतर, जंतर उन्हूं कहा जाता है जिहड़ा कोई मंत्र कागज के उपर लिखिया है, कागज के उपर लिख के फिर उस कागज नूं साड़ देना, पानी विच सुट देना, जां किसी दे पैरां थले सराहणे थले रख देना, किसी दे सिर तों वार देना, उन्हूं जंतर आखिया जांदा है। महाराज कहन लगे भावें जंतर होवे, भावें मंत्र होवे, भावें तंत्र होवे, नह जो है रब दे भगतां नूं इह तंत्र मंत्र जंतर कुछ भी नहीं कर सकदे, नेड़े ही नहीं जा सकदे, ऐसी समर्था है रब दे नाम दी, फिर बख्श दे हन। तंत मंत्र ना जो है, जां पा इस तरह कह लईए ये जेड़े तंत्र मंत्र करन वाले ये जेड़े मांदरी लोग ने जिन्हां नूं लोक आख दिंदे सियाणे, ये जेड़े टूणा टप्पा करन वाले काला इलम पढ़न वाले, बसां दे विच इश्तिहार लगे, गड्डियां दे विच इश्तिहार लगे हुए, ये लाल किताब दा माहर है, ये फलाना पीर है, पंज धूड़ियां वाला है, नौ गजां वाला, कई उन्होंने अपने नाम के अगे विशेषण लाए हुए, ऐसे जिहड़े पीर फकीर बने फिरदे
ਧਾਗਾ ਤਵੀਤ ਕਰਨ ਵਾਲੇ। ਮਹਾਰਾਜ ਕਹਿਣ ਲੱਗੇ ਜੋ ਹਈ ਜਿੰਨੇ ਵੀ ਹਨ ਰੱਬ ਦੇ ਭਗਤ ਵਾਲੇ ਵੀ ਨਹੀਂ ਵੇਖ ਸਕਦੇ। ਭਾਵੇਂ ਦੁਨੀਆਂ ਨੂੰ ਬੜਾ ਵਿਸ਼ਵਾਸ ਦਵਾ ਦੇਣਾ ਮੈਂ ਇਸ ਤਰ੍ਹਾਂ ਕਰ ਦਿਆਂਗਾ ਉਸ ਤਰ੍ਹਾਂ ਕਰ ਦਿਆਂਗਾ, ਪਰ ਰੱਬ ਦੇ ਭਗਤ ਦਾ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ ਹੈ। ਇੱਥੋਂ ਤੱਕ ਕਿ ਰੱਬ ਦਿਆਂ ਭਗਤਾਂ ਨੂੰ ਨਜ਼ਰ ਵੀ ਨਹੀਂ ਲਾ ਸਕਦੇ ਹਨ। ਹੋਰ ਤੇ ਕਰਨਾ ਦੂਰ ਦੀ ਗੱਲ ਹੈ, ਰੱਬ ਦਿਆਂ ਭਗਤਾਂ ਨੂੰ ਕਿਸੇ ਦੀ ਨਜ਼ਰ ਤੱਕ ਵੀ ਨਹੀਂ ਲੱਗਦੀ, ਐਸੀ ਸਮਰੱਥਾ ਨਾਮ ਦੀ ਹੈ। ਕਾਮ ਕ੍ਰੋਧ ਮਦ ਮਾਨ ਮੋਹ ਬਿਨਸੇ ਅਨੁਰਾਗ, ਨਾਮ ਜਪਣ ਵਾਲਿਆਂ ਦਾ ਕਾਮ ਕ੍ਰੋਧ ਖਤਮ ਹੋ ਜਾਂਦਾ ਹੈ। ਮਦ ਕਹੀਏ ਹੰਕਾਰ, ਮਾਨ ਮੋਹ ਰਾਗ ਤੇ ਦੁਆਸ਼, ਅਨੁਰਾਗੇ ਤੋਂ ਭਾਵ ਹੈ ਈਰਖਾ ਤੇ ਮੋਹ, ਇਹ ਸਾਰੇ ਉਹਨਾਂ ਦੇ ਨਾਸ ਹੋ ਜਾਂਦੇ ਹਨ। ਨਾਨਕ ਮਗਨ ਰਸ ਰਾਮ ਰੰਗ ਨਾਨਕ ਸਰਨਾਗਾ, ਆਨੰਦ ਮਗਨ ਮਹਾਰਾਜ ਕਹਿਣ ਲੱਗੇ ਬਚਨ ਇਹ ਹੈ ਜਿਹੜੇ ਗੁਰੂ ਨਾਨਕ ਦੇ ਪਾਤਸ਼ਾਹ ਕਹਿਣ ਲੱਗੇ ਜਿਹੜੇ ਸ਼ਰਨ ਵਿੱਚ ਆਉਣਗੇ ਉਹਨਾਂ ਨੂੰ ਰਾਮ ਦਾ ਰੰਗ ਲੱਗ ਜਾਂਦਾ ਹੈ, ਤੇ ਜਿਹਨਾਂ ਨੂੰ ਰੰਗ ਲੱਗ ਜਾਂਦਾ ਰਾਮ ਦਾ ਉਹ ਦਿਨੇ ਰਾਤ ਨਾਮ ਦੇ ਵਿੱਚ ਮਸਤ ਰਹਿੰਦੇ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਭਗਤ ਨਾਮਦੇਵ ਜੀ ਵਰਗੇ ਜਿਹੜੇ ਗੁਰਮੁਖ ਨੇ ਉਹ ਨਾਮ ਜਪ ਕੇ ਉਹਦੇ ਵਿੱਚ ਮਸਤ ਹੋ ਜਾਂਦੇ। ਗੁਰਮੁਖੋ ਅੱਜ ਭਗਤ ਨਾਮਦੇਵ ਜੀਆਂ ਦਾ ਸਾਨੂੰ ਜਨਮ ਦਿਹਾੜਾ ਪ੍ਰਾਪਤ ਹੋ ਰਿਹਾ। ਵਿਦਵਾਨ ਕਹਿੰਦੇ ਨੇ ਕ੍ਰਿਸ਼ਨਾ ਨਾਮ ਦੀ ਜਿਹੜੀ ਨਦੀ ਹੈ ਨਾ ਉਹਦੇ ਕੰਢੇ ਤੇ ਵਸਿਆ ਹੋਇਆ ਪਿੰਡ ਹੈ ਨਰਸੀ ਬਾਮਣੀ, ਇਸ ਪਿੰਡ ਦਾ ਨਾਮ ਹੈ ਜਿਸ ਨੂੰ ਭਗਤ ਨਾਮਦੇਵ ਜੀਆਂ ਦੀ ਜਨਮ ਭੂਮੀ ਆਖਿਆ ਜਾਂਦਾ ਹੈ। ਸੋ ਇਹ ਨਰਸੀ ਨਾਮ ਦਾ ਪਿੰਡ ਹੈ, ਕ੍ਰਿਸ਼ਨਾ ਨਾਮ ਦੀ ਨਦੀ ਵਹਿੰਦੀ ਹੈ, ਉਸ ਨਦੀ ਦੇ ਕਿਨਾਰੇ ਦੇ ਉੱਪਰ ਇਹ ਵਸਿਆ ਹੋਇਆ ਨਗਰ ਹੈ। ਜ਼ਿਲ੍ਹਾ ਸਤਾਰਾ ਹੈ ਅਤੇ ਸਟੇਟ ਮਹਾਰਾਸ਼ਟਰਾ ਹੈ। ਮਹਾਰਾਸ਼ਟਰ ਦੇ ਅੰਦਰ ਸਤਾਰਾ ਨਾਮ ਦਾ ਜਿਹੜਾ ਜ਼ਿਲ੍ਹਾ ਹੈ, ਸੋ ਉਹਦੇ ਵਿੱਚ ਭਗਤ ਨਾਮਦੇਵ ਜੀਆਂ ਦਾ ਜਨਮ ਹੋਇਆ ਹੈ ਅਤੇ 1270 ਜਿਹੜਾ ਹੈ ਉਹ ਵਿਦਵਾਨਾਂ ਨੇ ਲਿਖਿਆ ਹੈ ਕਿ 1270 ਜੋ ਸੰਮਤ ਹੈ ਇਸ ਦੇ ਵਿੱਚ ਭਗਤ ਨਾਮਦੇਵ ਜੀਆਂ ਨੇ ਜਨਮ ਲਿਆ ਹੈ। ਬਚਪਨ ਤੋਂ ਲੈ ਕੇ ਹੀ ਬੰਦਗੀ ਕਰਨ ਵਾਲੇ, ਸਿਮਰਨ ਕਰਨ ਵਾਲੇ, ਨਾਮ ਜਪਣ ਵਾਲੇ, ਐਸੀ ਲਗਨ ਉਹਨਾਂ ਨੂੰ ਬਚਪਨ ਵਿੱਚੋਂ ਹੀ ਲੱਗੀ ਹੈ ਅਤੇ ਇਸੇ ਤਰ੍ਹਾਂ ਨਾਮ ਜਪਦਿਆਂ ਜਪਦਿਆਂ ਉਹ ਪਰਮਾਤਮਾ ਦੇ ਵਿੱਚ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਅਭੇਦ ਹੁੰਦੇ ਗਏ, ਪਰਮਾਤਮਾ ਦਾ ਹੀ ਸਰੂਪ ਹੋ ਗਏ। ਕਹਿਣ ਲੱਗੇ ਸ਼ਿੰਬਾ ਜਾਤੀ ਦੇ ਨਾਲ ਭਗਤ ਨਾਮਦੇਵ ਜੀ ਜਿਹੜੇ ਸਨ ਉਹ ਸੰਬੰਧ ਰੱਖਦੇ ਸਨ ਅਤੇ ਪਿਤਾ ਦਾ ਨਾਮ ਦਾਮਾ ਸੇਟੀ ਅਤੇ ਮਾਤਾ ਦਾ ਨਾਮ ਗੁਨਾਬਾਈ ਲਿਖਿਆ ਹੈ ਕਿ ਇਹ ਉਹਨਾਂ ਦੇ ਮਾਤਾ ਪਿਤਾ ਦਾ ਨਾਮ ਹੈ ਭਗਤ ਨਾਮਦੇਵ ਜੀਆਂ ਦਾ। ਅਤੇ ਇਸੇ ਤਰ੍ਹਾਂ ਉਹਨਾਂ ਦੇ ਅੱਗੇ ਜਿਹੜੀ ਸ਼ਾਦੀ ਹੈ ਉਹ ਅੱਗੇ ਪਰਿਵਾਰ ਦੇ ਵਿੱਚ ਉਹਨਾਂ ਦੇ ਹੋਈ ਹੈ ਅਤੇ ਉਹਨਾਂ ਦੇ ਬੱਚਿਆਂ ਦਾ ਵੀ ਨਾਮ ਇਸੇ ਤਰ੍ਹਾਂ ਲਿਖਿਆ ਹੈ ਕਿ ਨਰਾਇਣ, ਮਹਾਂਦੇਵ, ਗੋਬਿੰਦ ਅਤੇ ਵਿੱਠਲ, ਇਹ ਉਹਨਾਂ ਦੇ ਚਾਰ ਪੁੱਤਰਾਂ ਦੇ ਨਾਮ ਸਨ। ਅਸਲ ਦੇ ਵਿੱਚ ਇਹ ਚਾਰੇ ਨਾਮ ਹੈ ਤੇ ਪਰਮਾਤਮਾ ਦੇ, ਉਹ ਪਰਮਾਤਮਾ ਦੀ ਬੰਦਗੀ ਕਰਦੇ ਸਨ। ਉਹਨਾਂ ਨੇ ਨਾਮ ਹੀ ਐਸੇ ਆਪਣੇ ਬੱਚਿਆਂ ਦੇ ਰੱਖ ਦਿੱਤੇ ਕਿ ਜਦੋਂ ਮੈਂ ਇਹਨਾਂ ਦਾ ਨਾਮ ਲਵਾਂਗਾ ਪਰਮਾਤਮਾ ਦਾ ਨਾਮ ਜਪਿਆ ਜਾਏਗਾ। ਇੱਕ ਬੱਚੇ ਦਾ ਨਾਮ ਨਾਰਾਇਣ ਰੱਖ ਦਿੱਤਾ, ਇੱਕ ਦਾ ਰੱਖ ਦਿੱਤਾ ਉਸ ਵੇਲੇ ਮਹਾਂਦੇਵ, ਇੱਕ ਦਾ ਗੋਬਿੰਦ, ਇੱਕ ਦਾ ਰੱਖ ਦਿੱਤਾ ਵਿੱਠਲ। ਇਹ ਉਹਨਾਂ ਦੇ ਬੱਚਿਆਂ ਦੇ ਨਾਮ ਸਨ। ਚਾਰ ਉਹਨਾਂ ਦੇ ਪੁੱਤਰ ਹਨ ਅਤੇ ਇੱਕ ਉਹਨਾਂ ਦੀ ਬੇਟੀ ਹੈ, ਨਾਮ ਹੈ ਲਿੰਬਾਬਾਈ। ਇਸ ਤਰ੍ਹਾਂ ਇਹ ਉਹਨਾਂ ਦੀ ਸੰਤਾਨ ਹੈ ਭਗਤ ਨਾਮਦੇਵ ਜੀਆਂ ਦੀ। ਅਤੇ 60 ਸਾਲ ਤੱਕ ਦਾ ਸਮਾਂ ਜਿਹੜਾ ਹੈ ਉਹਨਾਂ ਨੇ ਮਹਾਰਾਸ਼ਟਰ ਦੀ ਧਰਤੀ 'ਤੇ ਬੰਦਗੀ ਕਰਦਿਆਂ ਹੋਇਆਂ ਕਈ ਕਾਰਜ ਕੀਤੇ। ਆਪਾਂ ਇਤਿਹਾਸ ਵਿੱਚ ਬਚਨ ਸਰਵਣ ਕਰਦੇ, ਇੱਕ ਦਿਨ ਭਗਤ ਨਾਮਦੇਵ ਜੀ ਸਿਮਰਨ ਦੇ ਵਿੱਚ ਮਸਤ ਸਨ ਅਤੇ ਇੱਧਰੋਂ ਪਾਂਡੇ ਜਿਹੜੇ ਨੇ ਮੰਦਰ ਦੇ ਵਿੱਚ ਆਰਤੀ ਕਰਨ ਵਾਸਤੇ ਖੜਤਾਲਾਂ ਵਗੈਰਾ ਵਜਾਉਣ ਲੱਗ ਪਏ ਅਤੇ ਆਰਤੀ ਕਰਨ ਲੱਗ ਪਏ। ਭਗਤ ਨਾਮਦੇਵ ਜੀ ਮਸਤੀ ਦੇ ਵਿੱਚ, ਖੁਮਾਰੀ ਦੇ ਵਿੱਚ ਆਪਣੇ ਪੈਰ ਦਾ ਜੋੜਾ ਲਾ ਕੇ, ਚੱਪਲਾਂ ਲਾ ਕੇ ਹੱਥ ਵਿੱਚ ਫੜ ਲਈਆਂ, ਮੰਦਰ ਵਿੱਚ ਚਲੇ ਗਏ ਅਤੇ ਉਹ ਚੱਪਲਾਂ ਹੱਥਾਂ ਨਾਲ ਵਜਾਉਣ ਲੱਗ ਪਏ ਅਤੇ ਨਾਲ ਝੂਮਣ ਲੱਗ ਪਏ, ਨਾਲ ਰੱਬ ਦਾ ਨਾਮ ਜਪਣ ਲੱਗ ਪਏ। ਜਦੋਂ ਬ੍ਰਾਹਮਣਾਂ ਨੇ ਵੇਖਿਆ ਵੀ ਇਹਨਾਂ ਨੇ, ਇੱਕ ਤਾਂ ਇਹਨਾਂ ਦੀ ਜਾਤ ਜਿਹੜੀ ਆ ਉਹ ਸ਼ਿੰਬਾ ਹੈ, ਨੀਵੀਂ ਜਾਤ ਨਾਲ ਸੰਬੰਧ ਰੱਖਦੇ ਗੁਰਮੁਖ ਹੋਏ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਹੋਈ ਹੈ, ਸਾਨੂੰ ਜਾਤ ਪਾਤ ਵਿੱਚੋਂ ਕੱਢ ਕੇ ਉਹਨਾਂ ਨੇ ਇਹ ਬਰਾਬਰ ਦੇ ਹੱਕ ਬਖਸ਼ਿਸ਼ ਕਰ ਦਿੱਤੇ। ਨਹੀਂ ਤੇ ਇਸ ਤੋਂ ਪਹਿਲਾਂ ਹਿੰਦੁਸਤਾਨ ਦੀ ਹਾਲਤ ਬੜੀ ਮਾੜੀ ਹੈ, ਜਾਤ ਪਾਤ ਦਾ ਕੋਹੜ ਸਾਰਿਆਂ ਨੂੰ ਚਿੰਬੜਿਆ ਹੋਇਆ ਹੈ,
ਵੇਖਿਆ ਵੀ ਇਹ ਨਾਮਦੇਵ ਤੇ ਸ਼ਿੰਬਾ ਜਾਤੀ ਨਾਲ ਸੰਬੰਧ ਰੱਖਦੇ ਬੜੇ ਨੀਵੇਂ ਮੰਦਰ ਵਿੱਚ ਕਿਉਂ ਆ ਗਏ। ਉਸ ਵੇਲੇ ਭਗਤ ਨਾਮਦੇਵ ਜੀਆਂ ਨੂੰ ਧੱਕੇ ਮਾਰ ਕੇ ਮੰਦਰ ਵਿੱਚੋਂ ਬਾਹਰ ਕੱਢ ਦਿੱਤਾ ਅਤੇ ਭਗਤ ਨਾਮਦੇਵ ਜੀ ਪਿੱਛੇ ਜਾ ਕੇ ਮੰਦਰ ਦੇ ਬੈਠ ਗਏ। ਉਹਨਾਂ ਨੇ ਬਚਨ ਵੀ ਪੜਿਆ ਹੈ, ਲੈ ਕੰਬਲੀ ਚੱਲਿਓ ਪਲਟਾਏ, ਦਿਉਰੇ ਪਾਛੇ ਬੈਠਾ ਜਾਏ, ਹਿੰਦੜੀ ਜਾਤ ਮੇਰੀ ਜਾਤ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ ਭਗਤ ਜਨਾ ਕੋ ਦਿਹੁਰਾ ਫਿਰੈ। ਜਦੋਂ ਐਸੇ ਬਚਨ ਆਖੇ ਪਰਮਾਤਮਾ ਇਹ ਮੇਰੇ ਨਾਲ ਤੂੰ ਇੰਨਾ ਨਿਰਾਦਰ ਕਿਉਂ ਕਰਵਾਇਆ ਹੈ, ਉਸੇ ਵੇਲੇ ਪਰਮਾਤਮਾ ਜੀ ਪ੍ਰਗਟ ਹੋਏ, ਕਹਿਣ ਲੱਗੇ ਨਾਮਦੇਵ ਐਸੀ ਉਪਮਾ ਹੋਏਗੀ ਰਹਿੰਦੀ ਦੁਨੀਆਂ ਤੱਕ ਤੇਰੀ ਉਪਮਾ ਬਣ ਜਾਏਗੀ, ਫਿਰ ਦੀਆ ਦਿਹੁਰਾ ਨਾਮੇ ਕੋ ਪੰਡੀਅਨ ਕੋ ਪਿਛਵਾਰ ਲਾ। ਉਸ ਮੰਦਰ ਦਾ ਦਰਵਾਜ਼ਾ ਮੂੰਹ ਫੇਰ ਕੇ ਜਿਸ ਪਾਸੇ ਭਗਤ ਨਾਮਦੇਵ ਜੀ ਬੈਠੇ, ਪਰਮਾਤਮਾ ਨੇ ਉਸੇ ਪਾਸੇ ਮੰਦਰ ਦਾ ਮੂੰਹ ਕਰ ਦਿੱਤਾ। ਐਸੀ ਮਹਿਮਾ ਭਗਤ ਨਾਮਦੇਵ ਜੀਆਂ ਦੀ ਹੈ, ਐਸੀ ਮਹਿਮਾ ਦੇ ਉਹ ਮਾਲਕ ਹਨ। ਸੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ 61 ਸ਼ਬਦ ਉਹਨਾਂ ਦੇ ਗੁਰੂ ਪਾਤਸ਼ਾਹ ਗੁਰੂ ਅਰਜਨ ਦੇ ਮਹਾਰਾਜ ਨੇ ਦਰਜ ਕੀਤੇ ਨੇ। 61 ਸ਼ਬਦ ਭਗਤ ਨਾਮਦੇਵ ਜੀ ਦੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਹੋਏ ਔਰ 18 ਰਾਗਾਂ ਦੇ ਵਿੱਚ ਉਹਨਾਂ ਦੇ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੇ ਹੋਏ। ਆਪਣੀ ਜ਼ਿੰਦਗੀ ਦੇ ਅਖੀਰਲੇ ਜਿਹੜੇ ਸਾਲ ਨੇ ਭਗਤ ਨਾਮਦੇਵ ਜੀ, ਸੋ ਗੁਰਦਾਸਪੁਰ ਦੇ ਅੰਦਰ ਜਗ੍ਹਾ ਹੈ ਜਿਸਨੂੰ ਘੁਮਾਣ ਕਿਹਾ ਜਾਂਦਾ ਹੈ, 18 ਸਾਲ ਦਾ ਸਮਾਂ ਲਗਭਗ ਭਗਤ ਨਾਮਦੇਵ ਜੀ ਇਸ ਨਗਰ ਜਾਂ ਇਸ ਇਲਾਕੇ ਦੇ ਵਿੱਚ ਰਹਿ ਔਰ ਇੱਥੇ ਰਹਿ ਕੇ ਉਹਨਾਂ ਨੇ ਬੰਦਗੀ ਕੀਤੀ ਹੈ, ਭਜਨ ਕੀਤਾ, ਔਰ ਭਗਤ ਨਾਮਦੇਵ ਜੀ ਇਸੇ ਨਗਰ ਦੇ ਵਿੱਚ ਹੀ ਆਪਣਾ 5 ਭੌਤਿਕ ਸਰੀਰ ਤਿਆਗ ਕੇ ਸੱਚਖੰਡ ਨੂੰ ਪ੍ਰਾਪਤ ਹੋਏ। ਅੱਜ ਵੀ ਉਸ ਨਗਰ ਦੇ ਵਿੱਚ ਭਗਤ ਨਾਮਦੇਵ ਜੀਆਂ ਦਾ ਦਿਉਰਾ ਸਾਹਿਬ ਉਹਨਾਂ ਦੀ ਯਾਦਗਾਰ ਬਣੀ ਹੋਈ ਹੈ। ਸੋ ਸ੍ਰੀ ਹਰਗੋਬਿੰਦਪੁਰਾ ਨਾਮ ਦਾ ਜਿਹੜਾ ਸ਼ਹਿਰ ਹੈ ਉਹਦੇ ਨੇੜੇ ਹੀ ਵਸਿਆ ਹੋਇਆ ਕਸਬਾ ਇੱਕ ਨਗਰ ਹੈ ਜਿਸਨੂੰ ਘੁਮਾਨ ਕਿਹਾ ਜਾਂਦਾ ਹੈ। ਉਸ ਜਗ੍ਹਾ 'ਤੇ ਇਹਨਾਂ ਨੇ ਆਪਣਾ ਅਖੀਰਲਾ ਸਮਾਂ ਭਗਤ ਜੀਆਂ ਨੇ ਬਤੀਤ ਕੀਤਾ ਅਤੇ 5 ਭੌਤਿਕ ਸਰੀਰ ਨੂੰ ਤਿਆਗਿਆ ਹੈ। ਐਸੇ ਭਗਤ ਜੀ ਦਾ ਅੱਜ ਸਾਨੂੰ ਜਨਮ ਦਿਹਾੜਾ ਪ੍ਰਾਪਤ ਹੋ ਰਿਹਾ ਹੈ। ਸੋ ਰਾਤ ਨੂੰ ਵੀ ਦੀਵਾਨ ਸਜਾਏ ਜਾਣਗੇ, ਭਗਤ ਨਾਮਦੇਵ ਜੀਆਂ ਦੇ ਜੀਵਨ ਦੀ ਵਿਚਾਰ ਵੀ ਆਪਾਂ ਸਰਵਣ ਕਰਾਂਗੇ। ਭਾਈ ਕਮਲੇਸ਼ ਇੰਦਰ ਸਿੰਘ ਜੀ ਚੰਡੀਗੜ੍ਹ ਵਾਲੇ ਉਹ ਵੀ ਆਪ ਸੰਗਤਾਂ ਨੂੰ ਕੀਰਤਨ ਸਰਵਣ ਕਰਾਉਣ ਵਾਸਤੇ ਪਹੁੰਚ ਰਹੇ ਨੇ। ਹਜ਼ੂਰੀ ਜਥੇ ਵੀ ਆਪ ਸੰਗਤਾਂ ਨੂੰ ਕੀਰਤਨ ਸਰਵਣ ਕਰਵਾਉਣਗੇ, ਨਾਲ ਨਾਲ ਆਪ ਸੰਗਤਾਂ ਵਾਸਤੇ ਗੁਰੂ ਕੇ ਲੰਗਰ ਅਤੁੱਟ ਵਰਤਣਗੇ। ਬੇਨਤੀ ਹੈ ਕਿ ਸ਼ਾਮ ਦੇ ਦੀਵਾਨਾਂ ਵਿੱਚ ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨੇ। ਅੱਜ ਆਪਣੇ ਗੁਰੂ ਘਰ 9:30, 9 ਵਜੇ, 10 ਵਜੇ ਦੇ ਸਮੇਂ ਦੇ ਤਕਰੀਬਨ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਜਿਨ੍ਹਾਂ ਸੰਗਤਾਂ ਨੇ ਨਾਮ ਲਿਖਾਏ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨੀ। ਹੋਰ ਜਿਹੜੀਆਂ ਸੰਗਤਾਂ ਜਿਨ੍ਹਾਂ ਨੇ ਨਾਮ ਨਹੀਂ ਲਿਖਾਏ ਉਹਨਾਂ ਨੂੰ ਵੀ ਬੇਨਤੀ ਹੈ ਕਿ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਗੁਰੂ ਗੋਬਿੰਦ ਸਿੰਘ ਦੇ ਪੁੱਤਰੋ ਧੀਓ ਅੰਮ੍ਰਿਤਧਾਰੀ ਹੋ ਕੇ ਜੀਓ, ਇਹ ਦਾਤ ਪ੍ਰਾਪਤ ਕਰੀਏ। ਸੋ ਕਕਾਰ ਗੁਰੂ ਘਰ ਵੱਲੋਂ ਭੇਟਾ ਰਹਿਤ ਆਪ ਸੰਗਤਾਂ ਨੂੰ ਪ੍ਰਾਪਤ ਹੋਣਗੇ। ਇਹ ਬੇਨਤੀਆਂ ਆਪ ਸੰਗਤ ਨੇ ਪ੍ਰਵਾਨ ਕਰਨੀਆਂ। ਭੁੱਲਾਂ ਚੁੱਕਾਂ ਦੀ ਮੁਆਫ਼ੀ ਗੁਰੂ ਰਹਿਮਤ ਕਰੇ, ਜੋ ਸੱਜਣ ਅਸੀਸੜੀਆਂ ਸਾਹਿਬ ਸਿਓ ਮੇਲੋ ਕ੍ਰੋਧ ਮਦ ਮਾਨ ਮੋਹੋ ਬਿਨਸੇ ਅਨਰਾਗੇ ਆਨੰਦ ਮਗਨ ਰਸ ਰਾਮ ਰੰਗ ਨਾਨਕ ਸਰਨਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।